ਨਾਲ ਪਿੰਡ ਦੇ ਸਰਪੰਚ ਦੇ ਘਰ ਆਏ ਹੋਏ ਹਾਂ, ਹਾਲੇ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਪਈ, ਠੀਕ ਆ ਨਾ ਕੁਛ ਖਾਣ ਨੂੰ, ਠੀਕ ਆ ਸਾਰੇ ਲੋਕ ਉਹ ਦਿਹਾੜੀਆਂ ਲਾ ਲਾ ਖਾਂਦੇ ਨੇ, ਪਰ ਉਹਨਾਂ ਕੋਲੋਂ ਕੁਛ ਵੀ ਨਹੀਂ ਇਸ ਟਾਈਮ ਹੈਗਾ, ਠੀਕ ਆ ਰੋਡ 'ਤੇ ਨਿਕਲਣਾ ਬੰਦ ਹੋਇਆ, ਕੰਮ ਸਾਰੇ ਬੰਦ ਹੋਏ ਨੇ, ਪਰ ਹੁਣ ਸਰਪੰਚ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਪਈ, ਠੀਕ ਆ ਨਾ ਕਹਿੰਦੇ ਨੇ ਕਿ ਸਰਪੰਚ ਤੋਂ ਵੋਟਾਂ ਮੰਗਣ ਆਉਂਦੇ ਨੇ, ਹੱਥ ਜੋੜ ਜੋੜ ਵੋਟਾਂ ਮੰਗਦੇ ਨੇ, ਪਰ ਹੁਣ ਸਾਡੀ ਸੁਣਵਾਈ ਕਿਉਂ ਨਹੀਂ ਹੁੰਦੀ ਪਈ, ਸਰਪੰਚ ਬੂਹਾ ਕਿਉਂ ਨਹੀਂ ਖੋਲਦਾ ਪਿਆ, ਅਸੀਂ ਸਰਪੰਚ ਦੇ ਘਰ ਆਏ ਕਹਿੰਦੇ ਚੌਂਕੀ ਗਿਆ, ਪਰ ਹਾਲੇ ਤੱਕ ਸਰਪੰਚ ਨਹੀਂ ਇੱਥੇ ਲੱਭਾ, ਚੌਂਕੀ ਵੀ ਗਏ ਆਪਾਂ, ਸਰਪੰਚ ਸਾਹਿਬ ਉੱਥੇ ਨਹੀਂ ਮਿਲੇ। ਕੀ ਗੱਲ ਪੰਚਾਇਤ ਵੱਲੋਂ ਤੁਹਾਡੇ ਨੂੰ ਅਜੇ ਤੱਕ ਕੋਈ ਰਾਸ਼ਨ ਜਾਇਆ ਹੋ ਜੀ? ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ ਜੀ। ਜਦੋਂ ਵੋਟਾਂ ਆਉਂਦੀਆਂ ਵਾ ਉਦੋਂ ਸਾਡੀਆਂ ਵੋਟਾਂ ਦੀਆਂ ਹੱਥ ਜੋੜ ਜੋੜ ਵੋਟਾਂ ਲੈਂਦੇ ਆ, ਜਦੋਂ ਸਾਨੂੰ ਮੁਸ਼ਕਲ ਪੈਂਦੀ ਆ, ਸਾਡੇ ਵੱਲ ਕੋਈ ਵੇਂਦਾ ਵੀ ਨਹੀਂ ਗਾ, ਨਾ ਕੋਈ ਸਾਨੂੰ ਰਾਸ਼ਨ ਦਿੰਦਾ, ਨਾ ਭੁੱਖੇ ਮਰਨਦੇ ਸਾਡੇ ਬੱਚੇ। ਤੁਹਾਡੀ ਸਰਕਾਰ ਕੋਲ ਮੰਗ ਕੀ ਹੈ? ਸਰਕਾਰ ਵੱਲੋਂ ਪੈਸੇ ਆ ਰਹੇ ਨੇ, ਉਹ ਕਿੱਥੇ ਜਾਂਦੇ ਨੇ? ਸਰਕਾਰਾਂ ਕਹਿ ਰਹੀਆਂ ਟੀਵੀ 'ਚ ਨਿਊਜ਼ ਦਿੰਦੇ ਨੇ ਕਿ ਇੰਨੇ ਪੈਸੇ ਦੇ ਤੇ ਇੰਨਾ ਰਾਸ਼ਨ ਆ ਗਿਆ, ਸਾਡੇ ਪਿੰਡ ਦਾ ਰਾਸ਼ਨ ਪਿੰਡ ਨਹੀਂ ਆਇਆ, ਰਾਸ਼ਨ ਸਾਡੇ ਉਧਨਵਾਲ ਦੇ ਵਿੱਚ ਰਾਸ਼ਨ ਕਿੱਥੇ ਗਿਆ? ਵੋਟਾਂ ਲੈਣ ਲਈ ਸਾਡੇ ਤਰਲੇ ਮਾਰਦੇ ਸਾਡੇ ਘਰਾਂ ਜਾਣ ਆਣ ਕੇ।